जमात 12वीं विशा स्वागत जिंदगी दूसरा अध्याय समाज ਲਈ सत्कार मापिਆਂ ਤੇ ਬਜ਼ੁਰਗਾਂ ਦਾ सत्कार। So when we open the book of Welcome Life class 10+2 at page number 9 we see the second chapter, respect for our society. First part is about respecting elders and loving elders, and the second part is related to respect and love for our school. ਸੋ ਜੋ ਪਹਿਲਾ ਭਾਗ ਹੈ ਇਸ ਦਾ ਉਸ ਦੇ ਵਿੱਚ ਬਹੁਤ ਸੋਹਣੀਆਂ ਤਸਵੀਰਾਂ ਕਵਿਤਾ ਦੇ ਗੀਤ ਰਾਹੀਂ ਦੱਸਿਆ ਗਿਆ ਹੈ ਕਿ ਮਾਪੇ ਕਿੰਨੇ ਮਹੱਤਵਪੂਰਨ ਹਨ ਸਾਡੇ ਜੀਵਨ ਲਈ, ਜਿਹੜੇ ਬੱਚਿਆਂ ਨੂੰ ਜਨਮ ਦਿੰਦੇ ਹਨ, ਪਾਲਦੇ ਹਨ, ਲੋੜਾਂ ਪੂਰੀਆਂ ਕਰਦੇ ਹਨ। ਸੋ ਅੱਗੇ ਇੱਕ ਕਥਨਾਂ ਵਾਲਾ ਸਾਡਾ ਟੇਬਲ ਹੈ। Here is a table of statements in which you have to tick mark the right option according to you. There are 3 columns: yes, often and no. ਹਾਂ, ਕਦੇ ਕਦੇ ਜਾਂ ਨਹੀਂ ਦੇ ਆਧਾਰ 'ਤੇ ਤੁਸੀਂ ਦੱਸਣਾ ਹੈ ਤੁਸੀਂ ਆਪਣੇ ਮਾਤਾ ਪਿਤਾ ਨੂੰ ਪਿਆਰ ਕਰਦੇ ਹੋ, ਉਹਨਾਂ ਦੀ ਸਾਨੂੰ ਹਰ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਨਹੀਂ। ਮਾਪੇ ਬੱਚਿਆਂ ਨੂੰ ਕਦੇ ਨਹੀਂ ਝਿੜਕਦੇ ਸੀ, ਤੁਹਾਡੇ ਆਪੋ ਆਪਣੇ ਤਜਰਬੇ ਨੇ ਕਿ ਤੁਹਾਨੂੰ ਕਦੇ ਝਿੜਕਦੇ ਵੀ ਆ। ਸੋ ਮੇਰਾ ਖਿਆਲ ਕਦੇ ਕਦੇ ਤਾਂ ਸਭ ਨੂੰ ਹੀ ਝਿੜਕਦੇ ਹੋਣਗੇ। ਅਤੇ ਅਗਲਾ ਕਥਨ ਵੀ ਕਾਫੀ ਇੰਪੋਰਟੈਂਟ ਹੈ ਕਿ ਤੁਸੀਂ ਆਪਣੇ ਮਾਪਿਆਂ ਨੂੰ ਜੰਨਤ ਦੀ ਥਾਂ ਸਮਝਦੇ ਹੋ। ਜੰਨਤ ਦਾ ਮਤਲਬ ਹੁੰਦਾ ਹੈ ਸਵਰਗ ਜਾਂ ਬਹਿਸ਼ਤ। ਇਸ ਨੂੰ ਅੰਗਰੇਜ਼ੀ 'ਚ ਅਸੀਂ ਆਖ ਸਕਦੇ ਹਾਂ ਹੈਵਨ। ਅਤੇ ਇਸ ਤਰ੍ਹਾਂ ਹੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕੀ ਮਾਪਿਆਂ ਤੋਂ ਦੂਰ ਹੋ ਚੁੱਕੀ ਹੈ, ਇਸ ਦੇ ਬਾਰੇ ਵੀ ਦੱਸਣਾ ਹੈ। ਦੂਸਰੀ ਕਿਰਿਆ ਹੈ। ਸੋ ਦੂਸਰੀ ਕਿਰਿਆ ਦੇ ਵਿੱਚ ਕੀ ਹੈ? ਯੂ ਹੈਵ ਟੂ ਮੇਕ ਅ ਚਾਰਟ ਔਰ ਮੋਟੋ ਔਰ ਯੂ ਹੈਵ ਟੂ ਰਾਈਟ ਸਲੋਗਨ ਅਬਾਊਟ ਯੂਅਰ ਗ੍ਰੈਂਡ ਪੇਰੈਂਟਸ, ਯੂਅਰ ਪੇਰੈਂਟਸ, ਬ੍ਰਦਰ, ਸਿਸਟਰਸ, ਐਂਡ ਇਨ it can be expressed in the form of any literary form as poetry, song, essay, story, etc. ਸੋ ਤੁਸੀਂ ਆਪਣੇ ਪਰਿਵਾਰ ਲਈ ਪਿਆਰ ਸਤਿਕਾਰ ਪੇਸ਼ ਕਰਦੀ ਹੋਈ ਕੋਈ ਕਵਿਤਾ, ਗੀਤ, ਲੇਖ, ਕਹਾਣੀ ਕੁਝ ਵੀ ਲਿਖ ਸਕਦੇ ਹੋ। ਅੱਗੇ ਤਸਵੀਰ ਦੇਖੋ ਜਿਸ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਝੂਟੇ ਦੇ ਰਹੇ ਹਨ, ਅਤੇ ਨਾਲ ਹੀ ਇਹ ਚਾਰਟ ਹੈ ਜਿਹੜਾ ਤੁਸੀਂ ਘਰ ਜਾਂ ਸਕੂਲ ਕਿਤੇ ਵੀ ਲਗਾ ਸਕਦੇ ਹੋ, ਜਿਹੜਾ ਕਿ ਦਰਸਾਉਂਦਾ ਹੈ ਕਿ ਸਮਾਜ ਲਈ ਸਤਿਕਾਰ ਦੇ ਨਾਲ ਰਿਸ਼ਤੇ ਵੀ ਮਜ਼ਬੂਤ ਹੁੰਦੇ ਹਨ, ਸੇਵਾ ਭਾਵਨਾ ਵੱਧਦੀ ਹੈ, ਦੇਸ਼ ਤਰੱਕੀਆਂ ਕਰਦਾ ਹੈ। ਹੁਣ ਅਸੀਂ ਇਸ ਦੇ ਦੂਸਰੇ ਭਾਗ 'ਤੇ ਪਹੁੰਚਦੇ ਹਾਂ ਜੋ ਹੈ ਸਕੂਲ ਪ੍ਰਤੀ ਸਾਡਾ ਪਿਆਰ ਅਤੇ ਸਤਿਕਾਰ। ਹੇਅਰ there is a very interesting and fantastic role play about alumni meet. You have to know about alumni meet. What is alumni meet? Yes, alumni means all students of that institute and meet means meeting. ਸੋ ਸੰਸਥਾ 'ਚੋਂ ਪੜ੍ਹ ਚੁੱਕੇ ਜਿਹੜੇ ਵਿਦਿਆਰਥੀ ਆ, ਸਾਬਕਾ ਵਿਦਿਆਰਥੀ ਆ, ਜਦੋਂ ਕਦੇ ਉਹਨਾਂ ਦੀ ਮਿਲਣੀ ਹੁੰਦੀ ਆ, ਇਕੱਠੇ ਹੁੰਦੇ ਆ ਦੁਬਾਰਾ, ਉਸ ਨੂੰ ਕਹਿੰਦੇ ਨੇ ਅਲੂਮਨੀ ਮੀਟ। ਅਤੇ ਇਸ ਮੀਟਿੰਗ ਦੇ ਵਿੱਚ ਸਕੂਲ 'ਚ ਜਿਹੜੀ ਹੋਈ ਸੀ 120 ਦੇ ਕਰੀਬ ਵਿਦਿਆਰਥੀਆਂ ਨੇ ਭਾਗ ਲਿਆ, ਜਿਹੜੇ ਕਿ ਇਸ ਸਕੂਲ 'ਚੋਂ ਹੀ ਪੜ੍ਹੇ ਅਤੇ ਹੁਣ ਉਹ ਵੱਡੇ ਵੱਡੇ ਅਹੁਦਿਆਂ 'ਤੇ ਆਸੀਨ ਹੈਗੇ ਨੇ। ਕੋਈ DIG ਹੈ, ਕੋਈ SSP ਹੈ, ਕੋਈ DC ਲੱਗਿਆ ਹੈ, ਕੋਈ BDPO, ਵਕੀਲ, ਪ੍ਰੋਫੈਸਰ, ਲੈਕਚਰਰ, ਮਾਸਟਰ, ਵਪਾਰੀ, ਕਿਸਾਨ, ਕਿਸੇ ਨਾ ਕਿਸੇ ਅਹੁਦੇ 'ਤੇ ਨੇ। ਸਭ ਦਾ ਸਕੂਲ ਲਈ ਇੰਨਾ ਪਿਆਰ ਹੈ ਕਿ ਉਹ ਸਕੂਲ ਦੇ ਵਿੱਚ ਪਿੱਛੇ ਜਾ ਕੇ ਵੀ ਗੱਲਾਂ ਕਰਦੇ ਹਨ, ਜਿੱਥੇ ਗੁੱਲੀ ਡੰਡਾ ਖੇਡਦੇ ਸੀ, ਬੰਟੇ ਖੇਡਦੇ ਹੁੰਦੇ ਸੀ, ਕਦੇ ਕਦੇ ਕੁੱਟ ਵੀ ਪੈਂਦੀ ਹੁੰਦੀ ਸੀ। ਸੋ ਦੇ ਸ਼ੇਅਰ ਦੇਅਰ ਸਵੀਟ ਮੈਮਰੀਜ਼ ਵਿਦ ਈਚ ਅਦਰ ਐਂਡ ਸਮ ਮੈਮਰੀਜ਼ ਵਿਚ ਆਰ not sweet. Sometimes they feel they were bitter, but now they experience all them and recall them in very sweet manner. ਤੇ ਨਾਲ ਹੀ ਉਹ ਸਕੂਲ ਦੇ ਲਈ ਦਾਨ ਕਰ ਦਿੰਦੇ ਹਨ, ਮਤਲਬ ਸੋਚਦੇ ਆ, ਐਲਾਨ ਕਰਦੇ ਨੇ ਕਿ 1 ਸਾਲ ਦੇ ਅੰਦਰ ਅੰਦਰ ਅਸੀਂ ਇੱਥੇ ਇੱਕ ਵੱਡਾ ਸਾਰਾ ਹਾਲ ਬਣਾਵਾਂਗੇ ਜਿੱਥੇ ਕਿ ਹੁਣ ਦੇ ਵਿਦਿਆਰਥੀ ਥੀਏਟਰ ਕਰ ਸਕਦੇ ਆ, ਨਾਟਕ ਕਰ ਸਕਦੇ ਆ। So they promise to donate for the construction of a hall in which ਇਸ ਪਿੱਛੋਂ ਉਸ ਕਿਰਿਆ ਦਾ ਵਰਣਨ ਹੈ ਜਿਸ ਦੇ ਵਿੱਚ ਹੁਣ ਵਿਦਿਆਰਥੀਆਂ ਨੇ ਆਪਣੇ ਸਕੂਲ ਦੇ ਵਿੱਚ 5 ਮਿੰਟ ਦੇ ਅੰਦਰ ਅੰਦਰ ਕੁਝ ਅਜਿਹਾ ਕੰਮ ਕਰਨਾ ਜਿਹੜਾ ਸਕੂਲ ਦੀ ਬਿਹਤਰੀ ਦਾ ਹੋਵੇ। ਇਸ ਵਿੱਚ ਪੌਦੇ ਵੀ ਲਗਾਏ ਜਾ ਸਕਦੇ ਆ, ਖਿਲਰੀਆਂ ਚੀਜ਼ਾਂ ਨੂੰ ਸੈੱਟ ਕੀਤਾ ਜਾ ਸਕਦਾ, ਕੋਈ ਵਗਦੀ ਹੋਈ ਟੂਟੀ ਨੂੰ ਬੰਦ ਕੀਤਾ ਜਾ ਸਕਦਾ। ਸੋ ਬੱਚਿਓ, ਇਹ ਤੁਸੀਂ ਕਲਾਸਰੂਮ ਤੋਂ ਇੱਕਦਮ ਬਾਹਰ ਨਿਕਲਣਾ ਅਤੇ ਕੰਮ ਕਰਨਾ। ਦਿਸ ਇਜ਼ ਐਨ ਐਕਟੀਵਿਟੀ known as 5-minute activity. You have to do something good, something for the betterment of your school, as in the form of saving water or cleaning the school, etc. Whatever you think appropriate.
It is up to you according to your creativity and your dedication. As you may water the plants, ਪੌਦਿਆਂ ਨੂੰ ਪਾਣੀ ਵੀ ਪਾ ਸਕਦੇ ਹੋ, ਕੁਝ ਵੀ ਇਸ ਤਰ੍ਹਾਂ ਦਾ ਕਰ ਸਕਦੇ ਹੋ। ਅਤੇ ਵਰਕਸ਼ੀਟ 'ਤੇ ਵਿਦਿਆਰਥੀਓ ਤੁਸੀਂ ਕੁਝ ਇਸ ਤਰ੍ਹਾਂ ਦੇ ਪ੍ਰਸ਼ਨਾਂ ਦੇ ਹੱਲ ਕਰਨੇ ਨੇ। ਇਹ ਪ੍ਰਸ਼ਨ ਨਹੀਂ ਬਲਕਿ ਤੁਹਾਡੇ ਲਈ ਬਹੁਤ ਹੀ ਰੌਚਕ ਕਿਰਿਆਵਾਂ, ਜਿਵੇਂ ਤੁਸੀਂ ਸਕੂਲ ਨਾਲ ਸੰਬੰਧਿਤ ਕੋਈ ਅਭੁੱਲ ਯਾਦ ਸਾਂਝੀ ਕਰਨੀ ਹੈ ਅਤੇ ਤੁਸੀਂ ਆਪਣੇ ਘਰੋਂ ਮਾਪਿਆਂ ਦੇ ਨਾਂ ਵਗੈਰਾ ਨੋਟ ਕਰਕੇ ਉਹਨਾਂ ਦੇ ਸਕੂਲ ਪ੍ਰਤੀ ਕੀ ਸੋਚ ਸੀ ਜਿੱਥੇ ਉਹ ਪੜ੍ਹੇ ਆ, ਤੁਹਾਡੇ ਸਕੂਲ ਬਾਰੇ ਕੀ ਸੋਚਦੇ ਆ, ਅਤੇ ਨਾਲ ਇਹ ਵੀ ਨੋਟ ਕਰਨਾ ਕਿ ਕੀ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਤੁਹਾਡੇ ਮਾਪੇ ਆਪਣੇ ਸਕੂਲ ਦੇ ਵਿੱਚ ਦੁਬਾਰਾ ਗਏ ਕਿ ਨਹੀਂ ਗਏ। ਸੋ ਇਸ ਤਰ੍ਹਾਂ ਨਾਲ ਸਾਨੂੰ ਇਹ ਫੀਲ ਹੁੰਦਾ, ਮਹਿਸੂਸ ਹੁੰਦਾ ਹੈ ਕਿ ਸਕੂਲ ਸਾਡਾ ਦੂਸਰਾ ਘਰ ਹੈ। ਸੋ ਸਾਰੇ ਬੱਚਿਆਂ ਨੂੰ ਮੁਬਾਰਕਬਾਦ। ਜਿਉਂ ਹੀ ਆਪਾਂ ਇਹ ਕਿਰਿਆ ਕਲਾਸ ਵਿੱਚ ਕਰਦੇ ਹਾਂ, ਸਕੂਲ ਦੇ ਵਿੱਚ ਜਾ ਕੇ ਕਰਦੇ ਹਾਂ, ਅਤੇ ਬੜੀ ਦਿਲਚਸਪ ਹੁੰਦੀ ਹੈ ਅਤੇ ਸਾਡਾ ਸਕੂਲ ਹੋਰ ਵੀ ਜ਼ਿਆਦਾ ਸੋਹਣਾ ਬਣ ਜਾਂਦਾ ਹੈ।